हां जी सत श्री अकाल सर जी, किवें हो जी? बस चलिए जी। ਜਿਹੜੇ ਹਿਸਾਬ ਨਾਲ ਪੱਥਰ ਪੁੱਥਰ ਜਿਹੇ ਲੈ ਕੇ ਆਇਆ ਸਾ, ਮੈਨੂੰ ਲੱਗਦਾ ਕਦੇ ਵੀ ਡਿੱਗ ਪੈਂਦਾ ਹੋਏ ਵੀ, ਪਰ ਆਹ ਤਾਂ ਤਕੜਾ ਹੀ ਸੀ ਨਾ ਬੀਬੀਏ। ਗੁਰਬਰ ਅਕਾਲ ਸਤਿ ਸ਼੍ਰੀ ਅਕਾਲ, ਸਵਾਗਤ ਕਰ ਰਿਹਾ ਤੁਹਾਡਾ ਇੱਕ ਨਵੇਂ ਵਲੌਗ ਅਤੇ ਨਵੀਂ ਵੀਡੀਓ ਦੇ ਵਿੱਚ। ਇਹ ਆਪਣਾ ਸਫ਼ਰ ਚੱਲ ਰਿਹਾ ਸਪੀਤੀ ਵੈਲੀ ਦਾ। ਇਸ ਵਕਤ ਆਪਾਂ ਜਿਹੜੀ ਜਗ੍ਹਾ 'ਤੇ ਖੜ੍ਹੇ ਹਾਂ, ਇਹ ਸ਼ਹਿਰ, ਇਹ ਪਿੰਡ ਹੈਗਾ ਤੱਬੋ। ਅਸਲ ਦੇ ਵਿੱਚ ਇੱਥੇ ਹੈ ਗ੍ਰਾਮ ਪੰਚਾਇਤ, ਨਗਰ ਪੰਚਾਇਤ ਆ, ਪਰ ਦੇਖਣ ਦੇ ਵਿੱਚ ਤੁਹਾਨੂੰ ਇੱਦਾਂ ਲੱਗੂ ਕਿ ਇਹ ਇੱਕ ਸ਼ਹਿਰ ਹੈਗਾ। ਬਣਤਰ ਬਿਲਕੁਲ ਸ਼ਹਿਰ ਦੇ ਰਹਿਣ ਨੂੰ, ਹੋਮਸਟੇ, ਹੋਟਲ ਵਗੈਰਾ ਉਹ ਸਾਰਾ ਕੁਛ ਆ। ਸ਼ਹਿਰ ਦੇ ਵਿੱਚ ਦੇਖਣ ਵਾਲੀ ਜਿਹੜੀ ਵੱਡੀ ਥਾਂ ਕੱਲ੍ਹ ਆਪਾਂ ਤੁਹਾਨੂੰ ਦਿਖਾਈ ਸੀ, ਤੱਬੋ ਮਿਨਿਸਟਰੀ, ਉਹ ਪੁਰਾਣੀ ਹੱਥੀ ਲਿਪੀ ਹੋਈ ਸਾਰੀ ਉਹੀ ਪੁਰਾਤਨ ਤੌਰ 'ਤੇ ਬਣੀ ਹੋਈ ਉਹ ਮਿਨਿਸਟਰੀ ਆ। ਜੇ ਸ਼ਹਿਰ ਦੇ ਵਿੱਚ ਦੇਖਦੇ ਹਾਂ ਨਾ, ਤਾਂ ਜਿੰਨੇ ਵੀ ਇੱਥੇ ਰਹਿਣ ਦੇ ਟਿਕਾਣੇ ਆ ਉਹਨਾਂ ਸਾਰਿਆਂ ਦੇ ਅੱਗੇ ਹੀ ਮੱਡ ਹਾਊਸ ਲਿਖਿਆ ਹੁੰਦਾ, ਅਤੇ ਜਿਹੜੇ ਕਮਰੇ ਹੈਗੇ ਉੱਥੇ ਵੀ ਖੈਰ ਊਂ ਹੈ ਪੱਕੇ ਹੈਗੇ, ਪਰ ਰੰਗ ਦੀ ਥਾਂ 'ਤੇ ਉੱਥੇ ਲੇਪਾ ਪੋਚੀ ਜਿਹੜੀ ਉਹ ਮਿੱਟੀ ਦੀ ਕੀਤੀ ਹੁੰਦੀ ਹੈ, ਅਤੇ ਉਹਨੂੰ ਮੱਡ ਹਾਊਸ ਦੀ ਇੱਕ ਬਣਤਰ ਦਿੱਤੀ ਹੁੰਦੀ ਆ। ਅਸਲੀ ਮੱਡ ਹਾਊਸ ਵੀ ਹੈਗੇ ਆ, ਉਹ ਰਹਿਣ ਦੇ ਵਿੱਚ ਥੋੜ੍ਹੇ ਜਿਹੇ ਮਹਿੰਗੇ ਪੈਂਦੇ ਆ। ਸੋ ਕੱਲ੍ਹ ਆਪਾਂ ਇੱਥੇ ਰੁਕੇ ਸੀ, ਅਤੇ ਅੱਜ ਜਿਹੜੀ ਜਗ੍ਹਾ 'ਤੇ ਜਾਣਾ ਉਹ ਜਗ੍ਹਾ ਹੈਗੀ ਆ ਖਾਸ ਸਪੀਤੀ ਵੈਲੀ ਦੀ। ਮੈਨੂੰ ਲੱਗਦਾ ਉਹ ਸਭ ਤੋਂ ਖਾਸ ਥਾਂ ਹੁੰਦੀ ਆ ਹਰ ਇੱਕ ਬੰਦੇ ਦੇ ਦੇਖਣ ਵਾਸਤੇ। ਇੱਥੋਂ ਚੱਲਣਾ 1.5 ਘੰਟੇ ਦੀ ਵਾਟ ਆ, ਆਪਾਂ ਜਾਣਾ ਗਿਊ ਮਿਨਿਸਟਰੀ, ਉਹ ਜਗ੍ਹਾ ਜਿੱਥੇ 500 ਸਾਲ ਤੋਂ ਬੋਧੀ ਭਿਕਸ਼ੂ ਬੈਠਾ ਭਗਤੀ ਕਰ ਰਿਹਾ ਹੈਗਾ। ਇੱਦਾਂ ਦੀ ਇੱਕ ਘਟਨਾ ਪੰਜਾਬ ਦੇ ਵਿੱਚ ਵੀ ਸੀ, ਜੇ ਤੁਹਾਡੇ ਚੇਤਾ ਹੋਵੇ, ਮਾਲਵੇ ਏਰੀਆ ਵਾਲੇ ਨੂੰ ਖੈਰ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ। ਜੇ ਨਹੀਂ ਪਤਾ ਤਾਂ ਜਦੋਂ ਉੱਥੇ ਪਹੁੰਚਾਂਗੇ ਤੁਹਾਨੂੰ ਦੱਸੂ। ਮਤਲਬ ਜਿੱਦਾਂ ਦੀ ਇਹ ਇੱਥੇ ਜਗ੍ਹਾ ਦੇਖਦੇ ਹਾਂ ਨਾ, ਉਹ ਜਮ੍ਹਾਂ ਸੇਮ ਚੀਜ਼ ਜਿਹੜੀ ਆ ਉਹ ਪੰਜਾਬ ਦੇ ਵਿੱਚ ਉੱਦਾਂ ਨਿਕਲੀ ਸੀਗੀ। ਇੰਨੀ ਗੱਲ ਦੱਸ ਦਿੰਦਾ, ਮਹਾਰਾਜ ਪਿੰਡ 'ਚੋਂ ਨਿਕਲੀ ਸੀ, ਅਤੇ ਬਾਕੀ ਚੱਲ ਕੇ ਤੁਹਾਨੂੰ ਉੱਥੇ ਸਾਰੀ ਇਹ ਕਹਾਣੀ ਸੁਣਾਊ। ਪੰਜਾਬ ਵਾਲੀ ਕਹਾਣੀ ਵੀ ਇੱਦੂ ਘੈਂਟ ਆ ਗਈ ਜਿੰਨੀ ਘੈਂਟ ਇਹ ਆ ਗਈ। ਅਤੇ ਇਹ ਸਾਰਾ ਸ਼ਹਿਰ ਆ, ਹੁਣ ਇੱਥੋਂ ਚੱਲਦੇ ਹਾਂ। ਮੋਟਰਸਾਈਕਲ ਤਿਆਰ ਆ, ਰਾਤ ਸਮਾਨ ਲਾਉਣਾ ਪੈ ਗਿਆ, ਬਾਈ ਕਹਿੰਦਾ ਸੇਫ ਨਹੀਂ ਹੈਗਾ, ਅਤੇ ਸਮਾਨ ਲਾ ਲਓ। ਸਮਾਨ ਲਾਉਣ ਬੰਨਣ 'ਤੇ ਫਿਰ ਟਾਈਮ ਬਹੁਤ ਲੱਗ ਗਿਆ, ਅਤੇ ਜਿਹੜੀ ਸਮਾਨ ਦੀ ਹਾਲਤ ਆ ਗਈ ਰੇਤਾ। ਖੈਰ ਮੈਨੂੰ ਇਹ ਸੋਹਣਾ ਲੱਗਦਾ ਵੀ ਜੇ ਹੁਣ ਇਹ ਸਾਫ਼ ਜਿਹਾ ਹੁੰਦਾ ਹੈ ਨਾ, ਕਿਸੇ ਨੂੰ ਪਤਾ ਕਿਵੇਂ ਲੱਗੂਗਾ ਵੀ ਆਪਾਂ ਪਹਾੜਾਂ 'ਚੋਂ ਆਏ ਹਾਂ। ਉਹ ਜੁੱਤੀ ਵਾਲਾ ਸਾਫ਼ ਨਹੀਂ ਹੋ ਜਾਂਦਾ, ਜਿਵੇਂ ਜੁੱਤੀ ਨਵੀਂ ਲਈ ਹੁੰਦੀ ਆ ਵੀ ਸਾਰੇ ਘਰ ਨੂੰ ਅੱਗ ਲਾ ਕੇ ਬਹਿ ਜਾਂਦੀ ਆ, ਅਤੇ ਬਾਅਦ 'ਚ ਕਹਿੰਦੀ ਆ ਬਸ ਘਰ ਸਾਰਾ ਮੱਚ ਗਿਆ, ਆਹ ਜੁੱਤੀ ਬਚੀ ਆ। ਉਹ ਹਿਸਾਬ ਆ ਵੀ ਪਤਾ ਤਾਂ ਲੱਗੇ ਘੱਟੋ ਘੱਟ ਹੈ ਨਾ ਵੀ ਮੁੰਡਾ ਵੀ ਪਹਾੜਾਂ 'ਚੋਂ ਆਇਆ ਹੈਗਾ। ਅਤੇ ਚਲੋ ਜੀ ਆਪਾਂ ਹੁਣ ਚੱਲਦੇ ਹਾਂ ਇੱਥੋਂ, ਟਾਈਮ ਖਰਾਬ ਨਾ ਕਰੀਏ, ਟਾਈਮ ਪਹਿਲੇ ਕਾਫੀ ਹੋ ਗਿਆ। ਹੇ ਅਕਾਲ ਪੁਰਖ ਜੀਓ, ਅੱਜ ਦਾ ਸਫ਼ਰ ਸ਼ੁਰੂ ਕੀਤਾ ਹੈ ਅੰਗ ਸੰਗ ਹੋ ਕੇ ਸਹਾਈ ਹੋਣਾ, ਜੋ ਵੀ ਹੋਵੇ ਆਪ ਜੀ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਬਲ ਬਖਸ਼ਣਾ। ਮੇਰਾ ਅੱਜ ਦਾ ਇਹ ਦਿਨ ਬਾਕੀ ਸਭਨਾਂ ਦਾ ਵੀ ਖੁਸ਼ੀਆਂ ਭਰਿਆ ਬਤੀਤ ਹੋਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿੰਡ ਤੱਬੋ ਤੋਂ ਸਫ਼ਰ ਸ਼ੁਰੂ ਕਰਤਾ ਆਪਾਂ। ਇੱਥੋਂ ਤਕਰੀਬਨ 34 ਕਿਲੋਮੀਟਰ ਦੂਰ ਹੈ ਜਿਹੜੀ ਗਿਊ ਮਿਨਿਸਟਰੀ ਹੈਗੀ, ਅਤੇ ਉਹ ਵੱਡੀ ਥਾਂ ਗੀ ਜਿਹੜੀ ਇੱਥੇ ਦੇਖਣ ਵਾਲੀ ਆ, ਖਾਸ ਹੀ ਵੱਡਾ ਟੂਰਿਸਟ ਪੁਆਇੰਟ ਬਣਦਾ। ਅਪਡੇਟ ਨੈੱਟਵਰਕ ਅਤੇ ਤੇਲ ਦੀ, ਅਤੇ ਇੱਥੇ ਕੋਈ ਤੁਹਾਨੂੰ ਜੇ ਤੇਲ ਲੈਣਾ ਤਾਂ ਬਲੈਕ ਦੇ ਵਿੱਚ ਮਿਲੂਗਾ, ਵਾਈਟ ਦੇ ਵਿੱਚ ਤੇਲ ਇੱਥੇ ਹੈ ਨਹੀਂ, ਕਿਉਂਕਿ ਪੈਟਰੋਲ ਪੰਪ ਹੈ ਨਹੀਂ। ਖੈਰ ਇੰਟਰਨੈਟ ਦਿਖਾ ਰਿਹਾ ਸੀ, ਉਹ ਮਤਲਬ ਜਿਹੜਾ ਮੈਪ ਜਿਹਾ ਨਹੀਂ ਬਣਿਆ ਹੁੰਦਾ ਕਿਸੇ ਵੀ ਜਗ੍ਹਾ ਦਾ, ਮੈਂ ਵੀ ਉਸ ਪਿੱਚੀ ਦੇ ਮੈਪ ਦੇ ਅਕੋਰਡਿੰਗ ਚੱਲ ਰਿਹਾ ਸੀਗਾ, ਅਤੇ ਉਹਦੇ 'ਤੇ ਖੈਰ ਇਹ ਚੀਜ਼ ਹੈ ਨਹੀਂ ਸੀ। ਚਲੋ ਕੋਈ ਗੱਲ ਨਹੀਂ, ਆਪਣੇ ਕੋਲ 2 ਡੰਡੇ ਪਏ ਆ, 130-140 ਕਿਲੋਮੀਟਰ ਕੱਢ ਦਿਓ, 110 ਕਿਲੋਮੀਟਰ 'ਤੇ ਇੱਥੋਂ ਪੰਪ ਹੈਗਾ। ਹੈ ਖੈਰ ਪੂਰਾ ਇਹ ਰਿਸਕ ਆ ਮੇਰਾ, ਗਲਤ ਗੱਲ ਆ ਮੇਰੀ, ਇੱਦਾਂ ਦੀ ਗੱਲ ਮਤਲਬ ਮੈਨੂੰ ਧਿਆਨ ਦੇਣਾ ਚਾਹੀਦਾ, ਸੋ ਇੱਥੇ ਮੇਰੀ ਗਲਤੀ ਆ ਇਹ। ਚਾਰੇ ਪਾਸੇ ਜੇ ਦੇਖਦੇ ਹਾਂ ਤਾਂ ਇਹ ਸੇਬਾਂ ਦੇ ਬਾਗ ਦਿੰਦੇ ਆ, ਵੱਡਾ ਇਹ ਇੱਕ ਏਰੀਆ ਆ ਗਿਆ, ਇੱਧਰਲਾ ਪਾਸਾ ਆ ਗਿਆ, ਇਹਦੇ ਨਾਲ ਕਿਨੌਰ ਡਿਸਟ੍ਰਿਕਟ ਲੱਗਿਆ ਜਾਣਾ, ਕਿਉਂਕਿ ਇਹ ਤਾਂ ਹਜੇ ਲਾਹੌਲ ਦਾ ਚੱਲ ਰਿਹਾ ਏਰੀਆ। ਸੇਬਾਂ ਦੀ ਖੇਤੀ ਵੱਡੇ ਪੱਧਰ 'ਤੇ ਹੁੰਦੀ ਆ, ਅਤੇ ਖੈਰ ਸੇਬਾਂ ਦੇ ਵਿੱਚ ਇਹ ਐਵੇਂ ਲੱਗਦਾ ਪੈਸਾ ਵਧੀਆ ਵੱਧਦੇ ਹੈਗੇ। ਕੋਸ਼ਿਸ਼ ਕੀਤੀ ਸੀ, ਜਿਨ੍ਹਾਂ ਦੇ ਰੁਕਿਆ ਸੀ ਨਾ ਪੁੰਨ ਦਾ ਹੀ ਬਾਗ ਸੀ, ਪਰ ਉਹਨੇ ਮੈਨੂੰ ਕੁਛ ਦੱਸਿਆ ਜੀ ਨਹੀਂ, ਬਸ ਉਹਨੇ ਵੀ ਆਪਣੇ ਵਾਲਾ ਗੱਲ ਕਰਤੀ ਵੀ ਬਚਦਾ ਬਚਾਉਂਦਾ ਕੁਛ ਨਹੀਂ, ਬਸ ਟਾਈਮ ਪਾਸ ਆਈ ਚਲਾਈ ਆ। ਇਹ ਸਾਰਾ ਮੈਕਸੀਮਮ ਠੇਕਾ ਕੰਟਰੈਕਟ ਸਿਸਟਮ 'ਤੇ ਚੱਲਦਾ ਗਾ। ਜਿਹੜੀ ਪਿੱਛੇ ਤੱਕ ਮੈਂ ਪੈਕਿੰਗ ਦੇਖੀ ਆ ਡੱਬਿਆਂ ਦੀ, ਉਹ ਸੇਮ ਜਿਹੇ ਡੱਬਿਆਂ ਦੇ ਵਿੱਚ ਪੈਕ ਕਰ ਰਹੇ ਸੀ, ਯਾਨੀ ਕਿ ਉਹ ਇੱਕੋ ਕੰਪਨੀ ਇੱਕੋ ਬ੍ਰਾਂਡ ਦੇ ਸੀ, ਜਾਂ ਤਾਂ ਵੀ ਜਿਵੇਂ ਆਪਣੇ ਆਲੂ ਵੇਚਦੇ ਹੈ ਨਾ ਉੱਦਾਂ ਹਿਸਾਬ ਕਿਤਾਬ ਹੋ ਸਕਦਾ, ਪਰ ਇਹ ਕਿਸੇ ਖੇਤੀ ਵਾਲੇ ਬੰਦੇ ਨਹੀਂ ਪੁੱਛਾਂਗੇ ਆਪਾਂ। ਅਤੇ ਪਰ ਇਹ ਆ ਵੀ ਛੋਟੇ ਛੋਟੇ ਦਰੱਖਤ ਵੀ ਹੈ, ਲੱਦੇ ਪਏ ਆਗੇ, ਮੌਸਮ ਵੀ ਇੱਧਰ ਠੀਕ ਆ, ਇੱਧਰ ਕੋਈ ਆਕਸੀਜਨ ਵਗੈਰਾ ਦੀ ਕੋਈ ਐਡੀ ਪ੍ਰੋਬਲਮ ਹੈ ਨਹੀਂ ਗੀ, ਇੱਥੇ ਤਾਂ ਵਧੀਆ ਵੈਦਰ ਆ ਗਿਆ, ਨਾ ਵਾਲੀ ਠੰਡਾ ਨਾ ਵਾਲੀ ਗਰਮੀ ਆ, ਦਿਨੇ ਤਾਂ ਖੈਰ ਚੰਗਿਆੜੇ ਕੱਢੂਗੀ ਗਰਮੀ। ਸਪੀਤੀ ਰਿਵਰ ਦਾ ਕੰਢਾ ਗਾ, ਅਤੇ ਲੈਂਡਸਕੇਪ ਫਿਰ ਉਹੀ ਚੱਲ ਪਿਆ ਜਿਹੜਾ ਇਹ ਧੁਰੋਂ ਧੁਰ ਚੱਲਦਾ ਆ ਰਿਹਾ ਗਾ। ਆ ਪਥਰੀਲੇ ਦੀ ਮਿੱਟੀ ਦੇ ਵਿੱਚ ਬੱਟਿਆਂ ਦੇ ਪਹਾੜ, ਅਤੇ ਇਹਦੇ ਵਿੱਚ ਐਂ ਪਤਾ ਨਹੀਂ ਕਿਵੇਂ ਮਾਰੀਆਂ ਹੋਈਆਂ ਲੈਣਾ, ਉਹ ਚੱਲ ਰਹੀ ਆ ਨਾਲ ਇੱਧਰ ਸਪੀਤੀ ਰਿਵਰ, ਅਤੇ ਖੈਰ ਸੋਹਣਾ
ਤੇ ਵਧੀਆ ਮਾਹੌਲ ਵੱਜਦੀ ਆ। ਹੋ ਸਕਦਾ ਹੈ ਕਿ ਅੱਜ ਸੰਗਮ ਤੇ ਆਪਾਂ ਅੱਜ ਪਹੁੰਚ ਜਾਾਂਗੇ। ਹਾਂ ਸੰਗਮ ਦੇਖਾਂਗੇ ਅੱਜ ਆਪਾਂ। ਸਪੀਤੀ ਦਾ ਹੁੰਦਾ ਹੁਣ ਉਹ ਕਿਹੜੇ ਰਿਵਰ 'ਚ ਹੁੰਦਾ ਉਹ ਉੱਥੇ ਚੱਲ ਕੇ ਦੱਸਾਂਗੇ। ਪਹਿਲਾਂ ਸਸਪੈਂਸ ਨਹੀਂ ਖਤਮ ਕਰਨਾ। ਅਤੇ ਆਹ ਸਾਰਾ ਜਿਹੜਾ ਇਹ ਆਸੇ ਪਾਸੇ ਸਵੇਰੇ ਕੁਦਰਤ ਦਾ ਨਜ਼ਾਰਾ ਵੱਜਿਆ ਹੋਇਆ ਗਾ। ਮਸ਼ੀਨ ਇੱਥੇ ਹੈਗੀ ਹੈ ਪੈਟਰੋਲ ਵਾਲੀ, ਪਰ ਹੁਣ ਇਹ ਚੱਲਦਾ ਕਿਉਂ ਨਹੀਂ? ਗੱਲ ਇਹ ਆ, ਚੱਲਣਾ ਚਾਹੀਦਾ ਹੈ ਨਾ, ਪਰ ਇਹ ਮੇਰੇ ਖਿਆਲ ਨਾਲ ਹੈ ਵੀ ਅੱਛਾ ਬੀ ਆਰ ਓ ਦਾ ਜੀ ਇਹ, ਮੈਨੂੰ ਤਾਂ ਹੁਣੀ ਨਾ ਪਾ ਕੇ ਦੇ ਦੇਣੇ ਇਹ ਪੈਟਰੋਲ ਇਹਦੇ 'ਚ। ਠੀਕ ਆ ਬਾਈ, ਅਤੇ ਮਸ਼ੀਨ ਸੀਗੀ ਮੈਨੂੰ ਚਾਅ ਚੜ੍ਹ ਗਿਆ ਦੇਖ ਕੇ। ਮੈਂ ਕਿਹਾ ਬਣ ਗਈ ਗੱਲ, ਇਹ ਆਪਣੇ ਵਾਸਤੇ ਨਹੀਂ ਸੀ, ਇਹ ਬਾਰਡਰ ਰੋਡ ਔਰਗਨਾਈਜੇਸ਼ਨ ਵਾਸਤੇ ਸੀਗਾ ਜੀ। ਉਹ ਉੱਪਰ ਇੱਕ ਮਹਾਤਮਾ ਬੁੱਧਾ ਜੀ ਦੀ ਵੱਡੀ ਪ੍ਰਤਿਮਾ ਲੱਗੀ ਹੋਈ ਹੈ, ਜਿਵੇਂ ਆਪਾਂ ਨੂੰ ਬਾਕੀ ਆਮ ਪਿੰਡਾਂ ਦੇ ਵਿੱਚ ਆਮ ਥਾਵਾਂ ਦੇ ਵਿੱਚ ਦੇਖਣ ਨੂੰ ਮਿਲਦਾ, ਇਹ ਵੀ ਉੱਦਾਂ ਇੱਕ ਵੱਡੀ ਪ੍ਰਤਿਮਾ ਇੱਥੇ ਲੱਗੀ ਹੋਈ ਆ। ਕੱਲ੍ਹ ਰਾਤੀ ਨਾ ਮੈਂ ਇਹਨਾਂ ਹੋਮ ਸਟੇਅ ਦੇ ਵਿੱਚ ਕਾਲ ਕੀਤੀ ਸੀਗੀ, ਮੈਨੂੰ ਇਹ ਸੀ ਮੈਂ ਵੀ ਕਿਸੇ ਪਿੰਡ ਦੇ ਵਿੱਚ ਜਾ ਕੇ ਰੁਕਾਂ ਅਤੇ ਜਿੱਦਾਂ ਇੱਥੇ ਜਿੱਦਾਂ ਦਾ ਐਂ ਮਾਹੌਲ ਹੋਵੇ, ਪਰ ਇਹ ਮਹਿੰਗੇ ਬਹੁਤ ਨੇ। ਮਤਲਬ ਲੱਦਾਖ ਦੇ ਕੰਪੈਰੀਜ਼ਨ ਲਈ ਜੇ ਮੈਂ ਇਹਨਾਂ ਚੀਜ਼ਾਂ ਨੂੰ ਦੇਖ ਰਿਹਾ ਸੀਗਾ ਤਾਂ ਹੀ ਮੈਨੂੰ ਮਹਿੰਗੇ ਪੈ ਰਹੇ ਸੀ। ਮਤਲਬ 12-1300 ਰੁਪਏ ਤੋਂ ਘੱਟ ਪਰ ਪਰਸਨ ਕੋਈ ਵੀ ਦੇਣ ਨੂੰ ਹੋਮ ਸਟੇਅ 'ਚ ਤਿਆਰ ਨਹੀਂ ਸੀ। ਚਲੋ ਉਹ ਤਾਂ ਰਾਤ ਖੈਰ ਲੱਭ ਤਾਂ ਆਪਾਂ ਹੈ ਨਾ ਲੈਂਦੇ ਹੁੰਦੇ ਹੈਗੇ, ਅਤੇ ਉਹ ਬਾਈ ਨੂੰ ਫਿਰ ਮੈਂ ਰਾਤ 550 'ਚ ਮਨਾਇਆ, ਅਤੇ ਹੁਣ ਮੈਂ ਕਿਹਾ ਮੈਂ ਰੋਟੀ ਵੀ ਇੱਥੇ ਖਾਊਂਗਾ ਹੈ ਨਾ, ਰੋਟੀ ਦਾ ਕਿਉਂਕਿ ਇਨਕਲੂਡ ਨਹੀਂ ਸੀਗਾ। ਅਤੇ ਫਿਰ ਕੱਲ੍ਹ ਸ਼ਾਮ ਦੀ ਇਕੱਲੀ ਮੈਂ ਰੋਟੀ ਖਾਧੀ ਅਤੇ ਬਲੈਕ ਕੌਫੀ ਪੀ ਕੇ ਸਵੇਰੇ ਇੱਕ ਮੈਗੀ ਦਾ ਪੈਕਟ ਖਾ ਕੇ ਚੱਲ ਪਏ ਆਪਾਂ। ਅਤੇ ਆਹ ਘੋੜੇ ਫਿਰ ਰਿਹਾ ਇੱਥੇ, ਇਹ ਸੋਹਣੇ ਆ ਗਏ, ਮਤਲਬ ਉਵੇਂ ਨਹੀਂ ਹੈਗੇ ਜਿਹੜੇ ਪਿੱਛੇ ਆਪਾਂ ਖੱਚਰ ਦੇ ਕਦੇ ਦੇਖਦੇ ਸੀ, ਇਹ ਸੋਹਣੇ ਆ। ਇਹ ਛੋਟੇ ਛੋਟੇ ਪਿੰਡ ਰਾਹ ਦੇ ਵਿੱਚ ਬਹੁਤ ਧੁਰ ਤੱਕ ਆਪਾਂ ਨੂੰ ਇੱਦਾਂ ਮਿਲਦੇ ਜਾਣਗੇ, ਅਤੇ ਹੁਣ ਕੋਸ਼ਿਸ਼ ਆਪਣੀ ਕਿ 3-1 ਦਿਨਾਂ ਦੇ ਵਿੱਚ ਆਪਾਂ ਘਰੇ ਲੱਗ ਜਾਈਏ ਟਾਈਮ ਨਾਲ। ਤੀ ਗੱਲ ਹੋਣ ਦੇ ਹਿਸਾਬ ਨਾਲ ਮਿਲੇ ਵੀ ਮਹੂਰਤ 3 ਦਿਨ ਹੀ ਆ ਵੀ ਤੀਜੇ ਦਿਨ ਤੱਕ, ਕਿਉਂਕਿ ਸ਼ਾਮ ਨੂੰ ਫਿਰ ਘਰੇ ਮਾਤਾ ਘਰੇ ਔਖਾ ਹੋ ਜਾਣਾ ਗਾ, ਅਤੇ ਵੀ ਸ਼ਾਮ ਨੂੰ ਕੋਈ ਹੋਣਾ ਨਹੀਂ, ਫਿਰ ਮੈਨੂੰ ਪਹੁੰਚਣਾ ਪੈਣਾ। ਆਹ ਸੋਹਣੀ ਕੁਦਰਤ, ਇੱਧਰਲੇ ਪਾਸੇ ਦੇਖੋ ਹੈ ਨਾ, ਇਹਨਾਂ ਦੀ ਪੱਤਝੜ ਚੱਲ ਪਈ, ਅਤੇ ਇੱਧਰਲੇ ਪਾਸੇ ਆਹ ਸੇਬਾਂ ਦੇ ਖੜ੍ਹੇ ਬੂਟੇ, ਇਹਨਾਂ ਬੂਟਿਆਂ ਦੀ ਤੜਾਈ ਹੋ ਗਈ, ਵਿੱਚ ਵਿੱਚ ਕਿਸੇ ਕਿਸੇ 'ਤੇ ਸੇਬ ਖੜ੍ਹੇ ਆ, ਜਿਹੜੇ ਬਚੇ ਆ ਉਹ ਵੀ ਤੋੜ ਲਏ ਜਾਣਗੇ। ਉਹ ਦੇਖੋ ਉਹ ਪਿਆ ਢੇਰ ਲਾਇਆ ਸੇਬਾਂ ਦਾ, ਠੀਕ ਆ, ਕਰੇਟ ਕਰੂਟ ਐਂ ਭਰ ਕੇ ਜਾਈ ਜਾਂਦੇ ਪੂਰੇ। ਸੋਹਣੀ ਗੱਲਬਾਤ ਹੈ, ਐਂ ਆਪਣੇ ਵੀ ਹੁਣ ਤਾਂ ਹੋ ਤਾਂ ਜਾਂਦੇ ਆ ਸੇਬ, ਪਰ ਉਹ ਵਾਲੀ ਜਿਹੜੀ ਵਰਾਇਟੀ ਆ ਉਹ ਨਹੀਂ ਹੁੰਦੀ ਇੱਥੇ। ਹਾਂਜੀ ਸਤਿ ਸ਼੍ਰੀ ਅਕਾਲ ਸਰ ਜੀ, ਕਿਵੇਂ ਹੋ ਜੀ? ਪੈਟਰੋਲ ਪੰਪ ਵੀ ਮਿਲੇਗਾ ਆਗੇ, ਜਾ ਕੇ ਪੂ ਮੇ ਮਿਲੇਗਾ ਹੈ ਨਾ, ਔਰ ਮੁਝੇ ਜਾਣਾ ਗਿਊ ਮਿਨਿਸਟਰੀ ਜਾਣਾ ਪਹਿਲੇ। ਹਾਂ ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਹਾਂ ਹਾਂ ਹਾਂ, यहाँ आपका छोटा सा नहर टाइप रहेगा, यहाँ से आपका स्पीति रिवर है, उसके अंदर घर में लास्ट पॉइंट में छोटा सा गेट, ठीक है, वहाँ से निकल जाना है। ठीक है जी, ठीक है। कितना और आगे है अभी ये लाहौल चल रहा है? लास्ट पोस्ट आएगा, चेक पोस्ट एक और। ओके, उसके बाद कितना और आ जाएगा ये लाहौल चल रहा था अभी? ठीक है सर, थैंक यू जी। ओके जी, ਅਤੇ ਬਾਈ ਹੋਰਾਂ ਨੂੰ ਲੱਗਿਆ ਕਿਤੇ ਵੀ ਹੈਲਮਟ ਪਾਇਆ ਹੋਇਆ ਕੋਈ ਫੋਰਨਰ ਆ ਰਿਹਾ ਹੈਗਾ, ਪਤਾ ਨਹੀਂ ਮੇਰਾ ਫੋਰਨਰ ਦਾ ਭੁਲੇਖਾ ਕਿਵੇਂ ਪੈ ਗਿਆ। ਅਤੇ ਇੱਥੇ ਐਂਟਰੀ ਹੁੰਦੀ ਆ ਫੋਰਨਰ ਦੀ, ਆਪ ਜਾਂਦੇ ਤਾਂ ਕਹਿੰਦੇ ਆਪਾਂ ਕੁਛ ਨਹੀਂ ਹੈਗਾ, ਅਤੇ ਚੰਗਾ ਸੀ ਬਾਈ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਸਫ਼ਰਾਂ 'ਤੇ ਜੀ। ਅਤੇ ਇੱਕ ਅਪਡੇਟ ਦੇਣੀ ਸੀ ਤੁਹਾਨੂੰ, ਆਉਣ ਵਾਲਾ ਜਿਹੜਾ ਸਫ਼ਰ ਜਿਵੇਂ ਮੈਂ ਤੁਹਾਨੂੰ ਪਿੱਛੇ ਜੇ ਦੱਸਿਆ ਵੀ ਨੇਪਾਲ ਦਾ ਰਹੂਗਾ ਹੈ ਨਾ ਆਪਣਾ, ਅਤੇ ਉੱਦਾਂ ਚਲੋ ਮੈਂ ਇੰਸਟਾਗ੍ਰਾਮ 'ਤੇ ਵੀ ਪਾਊਂਗਾ ਮੈਨਸ਼ਨ ਕਰਕੇ ਵੀ ਜੇ ਕਿਸੇ ਨੇ ਟਰੈਵਲ ਕਰਨਾ ਹੋਇਆ ਹੈ ਨਾ ਨੇਪਾਲ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਲਿਓ। ਬਸ ਇੱਕ ਜਾਂ 2 ਜਣੇ, ਇੱਕ ਜਣਾ ਮੈਂ ਪ੍ਰੈਫਰ ਕਰੂੰਗਾ ਕਿ ਹਾਂ ਆਪਾਂ 2 ਜਣੇ ਹੋ ਜਾਈਏ ਅਤੇ ਨੇਪਾਲ ਦਾ ਸਫ਼ਰ ਕਰਕੇ ਆਈਏ। ਬਾਕੀ ਤੁਹਾਡਾ ਨਾ ਕਈਆਂ ਦਾ ਇਹ ਹੁੰਦਾ ਗਾ ਕਿ ਵੀ ਖਰਚਾ ਪਾਣੀ ਕਿੱਥੋਂ ਨਿਕਲਦਾ ਹੈਗਾ ਹੈ ਨਾ, ਵੀ ਜਦੋਂ ਆਪਾਂ ਯੂਟਿਊਬ 'ਤੇ ਚੱਲਦੇ ਹਾਂ ਇੰਨਾ ਘੁੰਮਦੇ ਹਾਂ ਤਾਂ ਖਰਚਾ ਕਿੱਥੋਂ ਜਾਂਦਾ ਗਾ? ਇਹ ਜਿਹੜਾ ਖਰਚਾ ਹੈਗਾ ਜੀ ਇਹ ਜੇਬ 'ਚ ਹੀ ਜਾਂਦਾ ਗਾ, ਕੋਈ ਯੂਟਿਊਬ ਦਾ ਉਨਾ ਨਹੀਂ, ਚਲੋ ਸਪੋਰਟ ਹੋ ਜਾਂਦੀ ਬਟ ਉਨੀ ਜ਼ਿਆਦਾ ਨਹੀਂ ਹੈ। ਇਹ ਚੀਜ਼ ਕਲੀਅਰਟੀ ਆ ਕਿ ਉਨਾ ਜ਼ਿਆਦਾ ਯੂਟਿਊਬ ਦੇ ਵਿੱਚ ਰੈਵਨਿਊ ਪੰਜਾਬੀ ਲੈਂਗੁਏਜ ਦੇ ਵਿੱਚ ਨਹੀਂ ਆ, ਖੈਰ ਅੰਗਰੇਜ਼ੀ ਹਿੰਦੀ ਦੇ ਵਿੱਚ ਰੈਵਨਿਊ ਥੋੜ੍ਹਾ ਜ਼ਿਆਦਾ ਹੋ ਜਾਂਦਾ ਜਦੋਂ ਤੁਸੀਂ ਲੋਕਲ ਲੈਂਗੁਏਜ ਦੇ ਵਿੱਚ ਵਲੋਗਿੰਗ ਕਰਦੇ ਜਾਂ ਵੀਡੀਓ ਬਣਾਉਂਦੇ ਹੋ ਤਾਂ ਉਹ ਰੈਵਨਿਊ ਡਾਊਨ 'ਚ ਲੈ ਜਾਂਦਾ ਗਾ। ਇਹ ਸਾਰਾ ਜਿਹੜਾ ਖਰਚਾ ਗਾ ਜੇਬ 'ਚ, ਕਿਉਂਕਿ ਪੰਜਾਬੀ ਜੇਬ ਵਿੱਚ ਵੀਡੀਓ ਹੋਣ ਕਰਕੇ ਕੋਈ ਵੀ ਸਪੋਂਸਰ ਵਗੈਰਾ ਜਲਦੀ ਨਹੀਂ ਕਰਦਾ, ਜਲਦੀ ਕੀ ਕਰਦਾ ਹੀ ਨਹੀਂ ਗਾ, ਬਹੁਤ ਰੇਅਰ ਚਾਂਸ ਆ ਕੋਈ ਨਾ ਕੋਈ ਤੁਹਾਨੂੰ ਸਪੋਂਸਰ ਕਰਦੇ ਐਡਵਰਟਾਈਜ਼ ਦੇ ਦੇ, ਨਹੀਂ ਨਾ ਤਾਂ ਐਡਵਰਟਾਈਜ਼ ਆ ਪੰਜਾਬੀ ਦੇ ਵਿੱਚ ਅਤੇ ਨਾ ਸਪੋਂਸਰਸ਼ਿਪਾਂ ਨੇ। ਅਤੇ ਆਹ ਇੱਥੇ ਦਰਿਆ ਬਹੁਤ ਸੋਹਣਾ ਰੰਗ ਬਣ ਰਿਹਾ ਸਪੀਤੀ ਰਿਵਰ, ਮੈਂ ਦਰਿਆ ਕਹਿ ਦਿੰਦਾ, ਵੈਸੇ ਚਲੋ ਰਿਵਰ ਆ
ਤੇ ਉਧਰ ਨਾ ਜਿਵੇਂ ਥੱਲੇ ਨੂੰ ਉਹਦੇ ਪਹਾੜ ਦੇ ਪਾਣੀ ਜਾਂਦਾ ਹੁੰਦਾ ਐ ਲੱਗ ਰਿਹਾ ਪਰ ਜਾ ਨਹੀਂ ਰਿਹਾ, ਭੰਬੀਰੀ ਜੀ ਬਣ ਰਹੀ ਇੱਕ ਉੱਥੇ, ਪਰ ਉਹ ਸੋਹਣਾ ਝਾਕਾ ਵੱਜ ਰਿਹਾ ਸੀ। ਤੇ ਪਹਾੜ ਹਜੇ ਆਪਾਂ ਨੂੰ ਉਹੀ ਚੱਲ ਰਹੇ ਆ ਜਿਹੜੇ ਆਹ ਉਜੜੇ ਜੇ ਪਹਾੜ ਆ ਜਿਨ੍ਹਾਂ ਦੇ ਉੱਤੇ ਕੁਛ ਨਹੀਂ, ਬਸ ਆ ਕਿਤੇ ਕਿਤੇ ਮਾੜੀ ਮੋਟੀ ਘਾਈ ਬੂਟੀ ਜੀ ਖੜੀ ਆ, ਬਾਕੀ ਕੁਛ ਨਹੀਂ ਆ। ਇਹ ਰੋਡ ਖੈਰ ਵਧੀਆ, ਹੁਣ ਮੈਂ ਮਾੜਾ ਜਿਹਾ ਨਾ ਰੇਸ ਦਾ ਧਿਆਨ ਰੱਖਾਂ ਕਿਉਂਕਿ ਮਾਈਲੇਜ ਕੱਢਣੀ ਅੱਜ ਆਪਾਂ, ਪਰ ਆਹ ਕੱਢਣ ਨਹੀਂ ਦਿੰਦੇ ਟਰੱਕਾਂ ਵਾਲੇ। ਓਏ ਹੋਏ ਹੋਏ, ਦੋ ਹੋਰ ਆਉਂਦੇ ਆ, ਰੇਤਾ ਨਹੀਂ ਖੜਾ ਛੱਡ ਰਿਹਾ ਮੇਰਾ, ਤੜਕੀ ਤੜਕੇ ਭਰ ਦਿੰਦੇ ਆ। ਮਸਾਂ ਬੰਦਾ ਨਹਾ ਧੋ ਕੇ ਤਿਆਰ ਹੋ ਕੇ ਆਉਂਦਾ ਗਾ, ਫਿਰ ਰੇਤਾ ਭਰ ਦਿੰਦਾ। ਵੱਡੀ ਦਿੱਕਤ ਆ ਜਾਂਦੀ ਹੈ ਜਿਹੜੀ ਇੱਦਾਂ ਸਫ਼ਰ ਕਰਦੇ ਹਾਂ ਪੱਗ ਦੀ, ਪੱਗਾਂ ਸਾਰੀਆਂ ਲਿਬੜੀਆਂ ਰੇਤੇ ਨਾਲ, ਕਿਉਂਕਿ ਰੇਤਾ ਹੈ ਹੀ ਇੰਨਾ ਜ਼ਿਆਦਾ ਹੈਗਾ, ਉਹ ਫਿਰ ਵੀਡੀਓ ਦੇ ਵਿੱਚ ਫੋਟੋ ਦੇ ਵਿੱਚ ਆਪ ਨੂੰ ਸੋਹਣੀ ਨਹੀਂ ਲੱਗਦੀ। ਪੈਰ ਉੱਦਾਂ ਮੈਨੂੰ ਕੋਈ ਐਡਾ ਉਹ ਤਾਂ ਹੈ ਨਹੀਂ ਵੀ ਆਪਾਂ ਪਿੱਛੇ ਧੋ ਲਏ ਸੀ ਨਾ, ਧਵਾਲੀਆਂ ਸੀਗੀਆਂ। ਅਤੇ ਇੱਥੇ ਹੁਣ ਮੈਂ ਇਹਨਾਂ ਨੂੰ ਪੁੱਛਿਆ ਸੀ, ਇਹ ਕਹਿੰਦੇ ਜੇ ਧਵਾਉਣੀਆਂ ਤਾਂ ਬਾਈ ਦੋ ਦਿਨ ਬਾਅਦ ਮਿਲਣਗੇ। ਮੈਂ ਕਿਹਾ ਦੋ ਦਿਨ ਬਾਅਦ, ਹੁਣ ਮੈਂ ਦੋ ਦਿਨ ਥੋੜ੍ਹੀ ਨਾ ਇੱਥੇ ਰੁਕਿਆ ਰਹੂੰਗਾ, ਧੋਣ ਵਾਲਾ ਹਜੇ ਤੱਕ ਮਿਲਿਆ ਨਹੀਂ। ਹੁਣ ਅੱਗੇ ਚੱਲ ਕੇ ਜਿੱਥੇ ਅੱਜ ਰਾਤ ਰੁਕਾਂਗੇ ਉੱਥੇ ਦੇਖਦੇ ਹਾਂ, ਜੇ ਕੋਈ ਕਹਿੰਦੇ ਨਾ ਵੀ ਹਾਂ ਸਵੇਰੇ ਮੈਂ 10 ਵਜੇ ਤੱਕ ਵੀ ਦੇ ਦੂੰ ਕੱਪੜੇ, ਤਾਂ ਵੀ ਮੈਨੂੰ ਕੋਈ ਚੱਕਰ ਨਹੀਂ। ਆਪਣਾ ਕਿ ਆਪਾਂ ਨੀਂਦ, ਆਪਾਂ ਮਾੜਾ ਮੋਟਾ ਵੀਡੀਓ ਐਡੀਟਿੰਗ ਅਤੇ ਹੋਰ ਕੰਮ ਕਰ ਲਾਂਗੇ। ਇੰਸਟਾਗ੍ਰਾਮ ਹਜੇ ਤੱਕ ਜਮ੍ਹਾਂ ਸੁਣਨਾ ਪਿਆ, ਟਾਈਮ ਨਹੀਂ ਹੀ ਲੱਗ ਰਿਹਾ। ਰਾਹ ਦੇ ਵਿੱਚ ਇੱਕ ਪਿੰਡ ਆਇਆ, ਪਿੰਡ ਦਾ ਨਾਂ ਹੈਗਾ ਹੋਰਲਿੰਗ, ਅਤੇ ਇੱਥੇ ਵਧੀਆ ਬਣੇ ਹੋਏ ਢਾਬੇ ਆ, ਬੱਸ ਰੁਕੀ ਹੋਈ ਹੈ। ਇੱਕ ਵਾਰੀ ਫਿਰ ਅਪਡੇਟ, ਜੇ ਕਿਸੇ ਨੇ ਪਬਲਿਕ ਟਰਾਂਸਪੋਰਟ ਦੇ ਵਿੱਚ ਸਫ਼ਰ ਕਰਨਾ, ਸਾਰੀ ਸਪੀਤੀ ਦੇ ਵਿੱਚ ਤੁਸੀਂ ਕਰ ਸਕਦੇ। ਕਿਆ ਕਿਆ ਹੋ ਗਿਆ ਜੀ? ਪਰਾਂਠੇ ਔਰ ਨਹੀਂ, ਰੋਟੀ ਨਹੀਂ, ਚਾਵਲ ਅੱਛਾ ਲੱਗ, ਚਲੋ ਚੌਮਿਨ ਬਣ ਜਾਏਗਾ। ਹਾਂ, ਪਰਾਂਠਾ ਕਿਤੇ ਗਿਆ? ਪਰੌਂਠਾ ਹੀ ਲਾ ਦਿਓ ਸਰ, ਪਰੌਂਠਾ ਹੀ ਬੈਸਟ ਹੈ। ਹਾਂਜੀ ਹਾਂ, ਤੀਸਰੀ ਦਿਨ ਮੈਂ ਐਪਲ ਬਹੁਤ ਆਇਆ ਨਾ, ਪਿੱਛੇ ਸੇ ਐਪਲ ਚੱਲ ਵੜਦਾ ਕਾਫੀ ਆ। ਯਹਾਂ ਪੇ ਮਤਲਬ ਕਿਆ ਰੇਟ ਰੂਟ ਸੇਲ ਹੋਤਾ ਹੈ ਫਿਰ ਯੇ? ਹਾਂ, ਅੱਛਾ ਡਾਇਰੈਕਟ ਵੇਚ ਰਹੇ ਹੈ, ਠੀਕ ਹੈ। ਅੱਛਾ, 1200 ਕੀ ਖਰੀਦ ਹੈ ਇੱਕ ਪੇਟੀ ਕੀ? ਛੋਟੀ ਵਾਲੀ, ਠੀਕ ਹੈ ਜੀ। ਕਿਉਂਕਿ ਇੱਧਰ ਕਿਆ ਹੈ ਵੀ ਸੇਬ ਫੇਮਸ ਹੈ। ਹਾਂ, ਠੀਕ ਹੈ ਠੀਕ ਹੈ। ਮਤਲਬ ਵੈਸੇ ਜੈਸੇ ਮੰਡੀ ਵਗੈਰਾ ਉਹ ਗਵਰਨਮੈਂਟ ਵਗੈਰਾ ਵੀ ਖਰੀਦਤੀ ਹੈ ਜਾਂ ਫਿਰ ਉਹ ਚੀਜ਼ ਨਹੀਂ ਹੁੰਦੀ ਯਹਾਂ ਪੇ? ਮਤਲਬ ਜੈਸੇ ਕੋਈ ਸੈਲੋ ਵਗੈਰਾ ਵਾਲੇ ਹੁੰਦੇ ਹੈ ਜੋ ਬਲਕ ਵੀ ਨਹੀਂ ਖਰੀਦਤੇ ਜੈਸੇ? ਇੱਕ ਤੋਂ ਅੱਛਾ ਅੱਛਾ, ਹਾਂ ਠੇਕੇਦਾਰ, ਉਨਕਾ ਤੋਂ ਫਿਰ ਰੇਟ ਕੰਮ ਹੋਗਾ ਨਾ ਬਾਕੀ ਸੇ? ਠੀਕ ਹੈ ਠੀਕ ਹੈ ਠੀਕ ਹੈ। ਠੀਕ ਹੈ, ਅੱਛਾ ਵੋ 1000 ਰੁਪਏ ਜਾਤਾ ਹੈ, ਸ਼ੁਕਰੀਆ ਜੀ। ਲਓ ਜੀ, ਛਕ ਲਈਏ ਪਰੌਂਠੇ ਅਤੇ ਫਿਰ ਅੱਗੇ ਦੀ ਕਾਰਵਾਈ। ਵਾਹਿਗੁਰੂ ਜੀ। ਅਤੇ ਪਰੌਂਠੇ ਆਪਾਂ ਛਕ ਲਏ ਅਤੇ 50 ਰੁਪਏ ਦਾ ਪਰੌਂਠਾ 10 ਰੁਪਏ ਚਾਹ, ਜਿੱਥੇ ਮੈਂ ਰੁਕਿਆ ਹੋਇਆ ਸੀ ਉਹ ਲਾ ਰਹੇ ਸੀਗੇ 90 ਰੁਪਇਆਂ ਦਾ ਪਰੌਂਠਾ 30 ਦੀ ਚਾਹ, ਜੋ ਮੈਨੂੰ ਆਪਾਂ ਉੱਥੇ ਦੇਖ ਲਿਆ ਸੀ ਸਾਰੀ ਮਹਿੰਗੇ ਸੀ ਉੱਥੇ। ਕਹਿ ਰਹੇ ਇੱਥੇ ਇਹ ਜਿਵੇਂ ਆਪਣੇ ਜਿਵੇਂ ਆਮ ਢਾਬੇ ਹੁੰਦੇ ਹਨ ਬੱਸਾਂ ਰੁਕਣ ਨੂੰ, ਉਵੇਂ ਬਣਿਆ ਹੋਇਆ ਸੀ, ਤਾਜ਼ਾ ਤਾਜ਼ਾ ਸਾਰਾ ਸਮਾਨ ਸੀ, ਜਮ੍ਹਾਂ ਤਵੇ ਤੋਂ ਲਾ ਕੇ ਪਰੌਂਠਾ ਦਿੱਤਾ, ਸਵਾਦ ਬਹੁਤ ਸੀਗਾ, ਦਹੀਂ ਅਤੇ ਨਾਲ ਛੋਲਿਆਂ ਦੀ ਸਬਜ਼ੀ। ਅਤੇ ਬਾਈ ਨੇ ਦੱਸਿਆ ਕਹਿੰਦਾ ਜਿਹੜੇ ਇਹ ਸੇਬ ਆਪਾਂ ਰਾਹ ਦੇ ਵਿੱਚ ਦੇਖ ਰਹੇ ਹਨ, ਅਤੇ ਵੀ ਇਹ ਜਿੱਦਾਂ ਰਿਟੇਲਰ ਡਾਇਰੈਕਟ ਸੇਲ ਕਰਦੇ ਆ ਚੰਡੀਗੜ੍ਹ, ਇਹ ਤਾਂ ਜਾਂਦਾ ਗਾ ਇਹ 1200 ਰੁਪਏ ਨੂੰ, ਜਿਹੜਾ ਵਧੀਆ ਗਾ। ਅਤੇ ਜਿਹੜਾ ਮਾੜਾ ਜਿਹਾ ਰਹਿ ਗਿਆ ਵੀ ਰੰਗ ਫਿੱਕਾ ਜਿਹਾ ਰਹਿ ਗਿਆ ਹੁਣ ਖਾਣ 'ਚ ਸੇਮ ਹੋਊ, ਉਹ ਜਾਂਦਾ 1000 ਨੂੰ। ਅਤੇ ਜੇ ਰਿਟੇਲਰ ਸੇਲ ਹੈਗੀ ਤਾਂ ਉਹ 800 'ਤੇ ਜਾ ਕੇ 10 ਕਿਲੋ ਵਾਲੀ ਪੇਟੀ ਮੁੱਕਦੀ ਆ। ਖੈਰ ਬਾਈ ਤਾਂ ਕਹਿੰਦਾ ਔਰਗੈਨਿਕ ਆ ਗਏ, ਅਤੇ ਪਰ ਜਿਹੜੀ ਮੇਰੇ ਮੂਹਰੇ ਜਮ੍ਹਾਂ ਨਾ ਸਾਹਮਣੇ ਆਪਣੇ ਬੱਸ ਖੜ੍ਹੀ ਸੀ, ਅਤੇ ਇਹ ਬੱਸ ਦੇ ਉੱਤੇ ਸਾਰੇ ਉਹ ਮੇਨ ਜਿਹੜੀ ਛਾਪੀ ਤਾਂ ਉਹ ਸੇਬਾਂ ਵਾਲੀ ਖੇਤੀ ਹੋਈ ਆ, ਅਤੇ ਨਾਲ ਹੀ ਉਹਦੀ ਸਪਰੇਹਾਂ ਦੀ ਐਡਵਰਟਾਈਜ਼ BASF ਜਾਣੀ ਕਿ ਜਿਹੜੀ ਇਹ ਹੋ ਰਹੀ ਆ ਉਹ ਸਪਰੇਹਾਂ ਦੀ ਸਾਰੀ ਐਡਵਰਟਾਈਜ਼ ਸੀ। ਵੀ ਸਪਰੇਅ ਤਾਂ ਖੈਰ ਹੁੰਦੀ ਹੋਊ, ਕਹਿਣ ਨੂੰ ਔਰਗੈਨਿਕ ਹੈਗਾ, ਅਤੇ ਪ੍ਰੋਡਕਸ਼ਨ ਜਿੰਨੀ ਕਿ ਇਹ ਵਧਾਈ ਬੈਠੇ ਹੈਗੇ। ਇਹ ਰੋਡ ਸਿੰਗਲ ਆ ਅਤੇ ਉੱਤੋਂ ਆ ਜਿਹੜੇ ਕੈਂਟਰ ਆ ਗਏ ਬਹੁਤ ਜ਼ਿਆਦਾ ਆ ਰਹੇ ਆ, ਕਿਉਂਕਿ ਹੁਣ ਇਹਨਾਂ ਦਾ ਵੀ ਸੀਜ਼ਨ ਆ ਸੇਬਾਂ ਦਾ, ਅਤੇ ਆਹ ਛਤਰੀਆਂ ਦੇ ਵਿੱਚ ਦੀ ਨਿਕਲਣਾ ਹੁਣ ਆਪਾਂ। ਮੈਂ ਬਾਈ ਨੂੰ ਸਾਈਡ ਦਿੱਤੀ, ਮਤਲਬ ਬਾਈ ਮੈਨੂੰ ਦੇ ਰਿਹਾ ਸਾਈਡ। ਨਾਂਗੀ ਨਾਂਗੀ ਵੀਰੇ, ਨਾਂਗੀ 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 ਨਾਂਗੀ। ਐਂ ਔਖਾ ਇੱਥੇ, ਇਹ ਸਿੰਗਲ ਰੋਡ ਹਜੇ 30 ਕਿਲੋਮੀਟਰ ਹੈਗਾ, ਇਹਨੇ ਤੰਗ ਕਰਨਾ। ਆਹ ਪਹਾੜ ਲੈਂਡਸਕੇਪ
सोहनी है, कट कट के पहाड़ों च राह बनाया हो। इतने आके ना ये दो राह पाड़ते है गए। खैर कोई हूँ ग्यू नाला गा ये, तो हम यदा कोई होर लोकेशन आसे पास है नहीं, पहाड़ा की निगाह रख लियो। इतने ये दो राह पाड़ जाते, ये तो जरा सीधा ये इधरला पासा ये चल जू शिमले में, जो राह अपन जाना वापस ही आप इधर ही जाना। तो ये जरा सीधा राह गा ये जाता ग्यू विलेज तो ग्यू मिनिस्ट्री वाल। तो हम आप सीधे चलते हाँ, इतों हजे ये 9.5 किलोमीटर के लगभग ग्यू मिनिस्ट्री पई हैगी, ठीक है जी। तो यह ग्यू नाला चलता, अज आप पागल नाले को भी जाना सच ये मिनिस्ट्री तो बाद। यह जरा पिंड आ गया ये ग्यू, रहन नूं इत्थे भी होमस्टे बने हुए पर जिंदे लगे हुए फिलहाल। ये सारा जरा यह पिंड का झाका गा, पिंड तो यह 1 किलोमीटर उपर जाके आ जिहड़ी मिनिस्ट्री बनी हुई आ। जगह जगह पर बने होमस्टे, जाना किधर दी है जी। ये राह भड़क दिया, दो राह सी, मैप भी उलझ गया। भीड़िया गलिया तो बहुत चढ़ाई हैगी, तो उपर नूं जाने आपां। आ देखो एक आ होमस्टे आ, वह सामने होमस्टे आ, पर इत्थे कोई रुकदा नहीं बहुत आ सीजन दे विच, पता नहीं क्यों। मिनिस्ट्री का झाका बहुत सोहना तो खूबसूरत दिख रहा, क्योंकि जेडे सामने पहाड़ आ उन्होंने उत्ते भारी बर्फबारी, तो बदलों का व्यू खासा तकड़ा वजा जा रहा। अच्छा जी, इत्थे लगनगे अपने पैसे किन्ने मैम, हाउ मच? 30 रुपए। अकेला हूँ 30? अकेला। और निकले भरावा, ये लो। थैंक यू। वेलकम जी। इधर ही लगा दूँ पार्किंग में। लो जी इतने पार्किंग चलाइए पहला मोटरसाइकिल, बाकी गल फिर करते हैं। ओके जी। तो इधर पर्ची कटाने बाद मोटरसाइकिल अपना इतने पार्किंग बनी है, उसके विच खड़ाता। खैर ग्लव्स वगैरह उत्ते रखते, क्योंकि इन्नी ज्यादा टूरिस्ट है नहीं, तो बाहर ही आ। खैर कोई मैं हजे तक तो कोई लग्या नहीं गा। यह बनी हुई इधर ये मिनिस्ट्री, ग्यू मिनिस्ट्री कह देंगे, जिमें भटान वाले पास है ना, जिहड़ियां आपां शेप देखदे आं मिनिस्ट्री दी, उदां दी मिनिस्ट्री बनी हुई आ। खैर ये अपने वाले पास इदां दी मिनिस्ट्री देखण दे विच घट ने, भटान दीआं जदों कदे तस्वीरां देखदे आं तां उदां दीआं ने। महंगा बहुत आ पर भटान जाण नूं चक्कर ये आ। पहलां बारों बार मिनिस्ट्री, फिर तुहानूं जिहड़ा मेन झाका गा उह दिखाउंदे आं। इधर यह कमरा बनया हुआ, जिमें बाकी मिनिस्ट्रियों के भी देखते हैं ना, भी जोत हमेशा चलती रहती है इन्हों दे। किते भी देखेंगे बहुत ही जगह, तो जदों आप लांगसा दे विच गए सी, महात्मा बुद्धि की प्रतिमा लगी हुई सी, उत्थे भी जिहड़ी जोत आ हमेशा चलती सी। इन्हां दा इह मन्नना कि इहदे नाल इह बुरियां जिहड़ियां आत्मावां ने उहनां नूं भजाउंदे आ गए। तो इधर यह मेन मिनिस्ट्री का झाका बहुत सोहणे रंगां दा जिहड़ा कंट्रास्ट हैगा, खूबसूरत है ना, तो सोहणियां चीज़ां बनाईआं हुईआं। चार एक खूंजा के ड्रैगन होंगे, जिमें सुंड ड्रैगन तो हाथी के सुंड का मिक्सचर जहाँ उदा लाया हुआ, तो खूबसूरत आ। खैर आप चलो पहले टैंपल के बिच चलते हैं, फिर ये बारे गल बात करा। इधरले पास आप जो मेन टैंपल हैगा वह देख के आए, तो इधर ये जी जोत जगह की वह बनी हुई है, तो वो बिल्कुल सामने ये एक रूम बनया हुआ जोड़ा इतों का मेन अट्रैक्शन आ, जिदे करके सारे लोग इतने आते हैं।
तो पहले आप अंदर चलते हैं, सू अंदरों चल के दिखा के नाल बाद दे विच सारा इन्हों का दसांगे। तो यह इन्होंने बारे इतने पूरी डिटेल लिखी हुई है पिंड बारे, तो जेडे बाकी अंदर मौंक या फिर उन्होंने हूँ चलो मम्मी कह देंगे उदा, तो मौंक ने असल तो जुत्ते बार उतार के कमरा ओपन करते इसका। इतने यह कई सौ साल तो इदा ही तपस्या कर रहा। ये मौंक सांगा टाइम जिंदा नाम तो कई सौ साल तो इतने भगती दे विच लोग ने कहा जाता भी इन्हों के दंद के खून वह भी उम्मीद ने ते इन्हों के जेडे नहु वह भी बदते हैं जेडे बाल वह भी बदते हैं। तो ये जो मेरे पिछले पास रूम देख रहे हो है ना, तो यह हैगा वो रूम जिद अज भी वह मम्मी वह जोड़े भिक्षु आ गए साधु वह भगती कर रहे। असल इन्हों का नाम हैगा सांगा टेंजिन। तो 1975 के मतलब सडनली एक बारी भी इतने इदा की चीज़ हुई अर्थक्वेक वगैरह आया, लोगों को परेशानी आ रही थी, ITBP के जवान से है ना उन्होंने कैंप लग्या हुआ सी, उन्होंने इतने इन्हों के होने का एहसास होया। तो इस बाद डिस्कवर किया गया इन्हां बारे पता किया गया, तो इन्हां दा जिहड़ा नाम हैगा वो इत्थों दी जिहड़ियां लोकल कहानियां ते लोकल गीत आ उन्हां दे विच बहुत लिया गया सी। अज भी जे देखदे आ है ना मतलब भी ये स्ट्रेंज आ वो चीज़ भी इन्हां दे नौ वधदे आ, बाल वधदे आ, दंद उमी पए ने, ते उमी इह भगती दे विच इक मतलब चौंकड़ा भी नहीं बैठे हैगे, भगती दे विच उद्दे लीन ने। ते इदां दी इक चीज़ जिवें तुहानूं वीडियो दे शुरू दे विच मैं कहा ना भी पंजाब च भी हुई सी छोटा जिहा हुंदे सी, हुण मेरे खैर याद नहीं मिला तां 9वीं 10वीं च पढ़दे होवांगे। तो एक बड़ी उत्थे अपने खबर वायरल हुई कि महाराज सी, महाराज पिंड बठिंडे जिले के आ जाता जी, पंजाब का किसी टाइम सब तो बड़ा पिंड हुंदा सी, खैर उहदे 22 पिंड निकले, 22 निकल गया वो गल अड्डा। तो उत्थों एक टाइम मतलब बाहर ही सीगे गुरुसर दे विच, ते कहिंदे वी एक ट्रैक्टर दा सीगा उहदा हल फसदा गा किसी जगह दे विच, तो ट्रैक्टर उत्थे बंद हो जाता, जो मतलब उस टाइम दी कहानियां सुनियां ने मैं वो दस रहा तुहानू। तो उहदे ते कोई हुण मैनू ना कोई कहन लग जे कुछ है ना, बाकी जिहड़ा उस एरिए दा होया उह तुहानू बाद वी जे तुसीं कन्फर्म करना, जिहड़ा महाराज पिंड दा जे तुहाडा कोई हैगा जां आस पास दे पिंड दा कोई हैगा उहनां नूं वीडियो भेज के कन्फर्म कर सकदे हो ये चीज़। तो उत्थे कहिंदे ट्रैक्टर बंद हो गया, तो बाद दे विच जदों देखिया तां ट्रैक्टर मतलब उत्थे इक साधु सी जां फिर इंसान कह लो है ना चौंकड़ा वज्जा होया, उदां ही जिवें जिद्दां आए ने भगती दे विच लीणा, तो उवें बस वो पूरा जिहड़ा शरीर हैगा कंकाल है ना पिंजरा वह बचा होयागा, तो उदा ही उत्थे वो चौंकड़ी दे विच बैठे आ। जदों उन्होंने मिट्टी पट्टी देखिया भी इदा चीज़ आ, तो जिहड़ा हाला वो सिर च फसया हुआ सी मतलब खोपड़ी दे विच आके लग गया सी, ते कहिंदे भी इस तों बाद फिर उन्होंने उत्थे शीशे च जड़ा के भी रख लिया सी, उदों तां खैर मत्था टिकन लग गया सी, तगड़ी गलबात हो गई सी। इस तों बाद खैर हुण नहीं मैं सुनिया भी वह कित्थे है कित्थे ना, तो भी ये चीज़ इदां दी जिवें चीज़ एक पंजाब दे विच भी फाइंड आउट हुई सी। तो इधर यह सांगा टेंजिन जी का मतलब इधर अलग तो हूँ रूम बना दिता गया, तो इतने इन्होंने एक शीशे के जड़ के रख्या गया जिथे सारे आते है ना, तो दर्शन वगैरह करके जाते हैं कि हजे भी यह साधु जोड़ा वो कई सदियों तो आपकी जी भगती दे लीन आ। ठीक है जी, ये इतने सब तो जी स्पीति दे मशहूर जगह हैगी, ऐसी मिनिस्ट्री बनी हुई है, सोहना माहौल आ। खैर ठीक है जी, तो आ चारे पासे दरख्तों की पतझड़, तो उधर चलते नाले की हल्की हल्की आवाज़ सोहना रंग बन रही है, इतने सारी मिनिस्ट्री आप देख ली। तो सूँ उधर जी गए मिनिस्ट्री जिद करके फेमस आ, एक मम्मी तो एक साधु ज भिक्षु जोड़े हजे भी समाधि के बैठे आ उन्हों करके ज़्यादा फेमस हैगी। 500 साल तो लगभग इन्हों की जी एज आ वह दसी जाती हैगी, क्योंकि रिसर्च काफ़ी हुई है इतने इन्हों की, फिर सारा कुछ लभ्या भी गया गा, तो क्योंकि जिहड़ियां जिन्नियां मम्मियां होंदियां इन्हां नूं एक स्पैशल प्रक्योर कीता गया, पर इन्हां दे उत्ते कोई भी कैमिकल वगैरह इदां दी कोई चीज़ नहीं लाई जांदी, इह मतलब नैचुरल उदां ही बैठे हैगे अज भी। इह ते इक चीज़ अज फिर मैनूं खज्जल करता, आ टाइम देखियो किन्ने हो गए, इह देख रहा गा देख जा भीरे 11:12:28 दिखा रहा गा फोन, नहीं देख रहा एक मिनट खड़ जाओ फिर
हाँ देखो 12:28 दिखा रहा टाइम। पहला मैं की किया ना तो मैं आपका आईफोन देखा अजे तो टाइम देखा 2:58। मैं खज्जल मुखा सारा दिन तो इतनी लंघ गया। मैं तो आया भी होनी सी इन्ना छेती टाइम किमें ट्रैवल करके आ भी कित इतने कोई टाइम ट्रैवल वाली मशीन तो नहीं। फिर मेरे चेत आया चाइना बॉर्डर इतों जमा नाल आ गया जिदा आप उमलिंगला गए थे ना। उमलिंगला जाके भी अपन टाइम का यही इशू आया सी इतों ये चाइना का नैटवर्क चक रहा जाने कि इस वक्त आप चाइना दे खड़े हाँ गे ठीक है भाई। तो यह सारा नज़ारा सी इस मोनेस्ट्री का इधरले पासे थलड़े पासे ये पिंड बनया हुआ जिहड़ा पिंड आप क्रॉस करके आए ना उत्तों सारा व्यू दिंदा सेबां दे लगे दरख्त तो इधर ये आ गया छोटा जिहा पिंड। पिंड कोई वाला वड्डा नहीं है बस 20-22 घर होणगे मसा इन्ना कि यह पिंड हैगा। तो आ पहाड़ा नूं पार करके तिब्बत आ जांदा हैगा। यह सारा इंडो तिब्बत रीजन आ गया बार्डर आ गया तो ही अपना जिहड़ा टाइम जोन आहो चाइना का चक्रा सी। जे इत्थों सीधा जाना कहिंदे तां बस 25 किलोमीटर दूर इत्थों चाइना हैगा मतलब नाल नाल ही चली जा रहा चीन अपने चीन नहीं खड़ा छड़ रहा चीन अपना बाय रोड वीज़ा लवा के मनूगा एने मनना नहीं गा करे कोई स्पोंसर फिर जाइए आप इधर दिल बहुत करता तिब्बत देखने पर। चलो जी फिर इन्हें पहले साइड देती शुक्र आए रुक गए आप लंघे नहीं औखा हो जाना सी कम। इस पिंड नूं जिहड़ा रोड छोटा रोड सीगा वह खत्म करके आप इस वक्त फिर वड्डे मेन रोड पर आ गए। इधर ये चल जाता काजा नूं जिहड़े पासे आप आए हैं तो यह चल जाना इधर शिमले वाले नूं जिहड़े पासे आप जाना गा पर शिमले तो शायद अज ना ही पहुँचा जाए राह दे विच देखांगे कित्थे कित्थे पहुँच सकते आप पर पहला पहुँचना आप 33 किलोमीटर दूर पागल नाले बाई को झाड़ू लाउंदियां बीबियां सानूं इत्थे आ मिल जाणगियां। VRO दा सारा इह रोड़ा उदा ते पर जिहड़ी आ क्योंकि विचाले पता नहीं किदां डले जे जमा हो जांदे आ इहदे ते इह स्लिपरी कर दिंदे आ सट मरवा दिंदे आ खास तौर ते बाइकरां दे सो उहनां नूं इह लगातार झाड़ू ला ला के हटाउंदे रहिंदे इत्थों वी इह विचारों साफ रहे ते जदों ऐ टर्न कर देंगे तां कि पिछला टायर स्लिप ना होवे इह चीज़ दे उत्ते। ठीक है भाई वधिया कम है चलो इह वी ते नाल हुण स्पीति दरिया दे विच क्योंकि 2-3 नाले पिछे आ के मिल गए तो इतने ये पानी कट्ठा हो जाता वाला फला नहीं है इतने का यह कट्ठा होने करके इतने जरा रंगत आ गई वह बहुत सोहनी बच रही है इतने लग रहा भी हाँ ये स्पीति च पानी हैगा गा भाई। तो यह शहर आ शहर कह लो पिंड कह लो घर तो खैर थोड़े जी आ थैंक यू विजिट अगेन जरूर जी जरूर। तो इतों पू हैगा 70 किलोमीटर पवारी पहला मैंने लगा कि महा कि पटवारी लिखा हुआ है पवारी 128 मलिंग 30 शलकर 8 खैर मलिंग तो शलकर का नहीं मैंने पता पूह दे विच अपना पंप हैगा सुमदो है सुमदो तो हुण अपन पूह हैगा 70 किलोमीटर यानी कि कोई भी तेल इदा का फड़न की अपन जरूरत नहीं पैनी। तो वड्डे वड्डे लगे कैमरे तो इधर आ सारा जिहड़ा टिकाणा ये VRO का लग्या हुआ है ठीक है जी कैफेटेरिया सरकारी एंट्री है जी आगे जी आगे बाइक PB03BJ1555 सुखप्रीत सिंह। तो इतने चैकपोस्ट आ जिते पई अपनी एंट्री तो इस एंट्री नाल जिला बदल गया जी लाहौल काजा पिछे खत्म हो गया तो हुण आपां किन्नौर डिस्ट्रिक्ट दे विच वड़ चुके आ। ये दोनों जिले आपदे सेबां वास्ते मशहूर आ सेब खासे मशहूर आ तो जिमें आप पुल टप दें बाई कहना तुम नवे जिले के हाजिर हो गए पू 69 किलोमीटर ठीक है जी। तो चलो जी हम आप फटाफट चलते हैं राह दे विच कई थावां देखने वाली खैर पू सीधा तो नहीं पहुँचा जाना पू भी बाटल मेरी आ। तो वड्डी गल इत्थे इह आ कि जदों सुमदो च पहुँचते हाँ सुमदो उदा मशहूर नहीं आ सुमदो के वड्डा रोड शुरू हो जाता गा डबल रोड आ यानी कि हुण सानू किसी नूं थां दे इहनूं थल्ले नहीं मोटरसाइकिल लाउणा पैणा गेयर नहीं बदलने पैणगे ये रोड खाली आ वधिया साफ रोड बनिया होया ये हुण शिमले तक ही जाऊगा। वड्डी चीज़ ऐ जिवें आप भाई यार कि गड्डी नूं धक्का ला रहे आ ना धक्का ला ला के लैके जा रहा अपना भी जिहड़ा ट्रिप हैगा उह
ਐਫ ਲੱਗ ਚੁੱਕਿਆ ਹੈਗਾ ਅਤੇ ਹੁਣ ਚੈਲੇਂਜਿੰਗ ਇਹ ਆ ਵੀ ਇਹ ਪੂਹ ਤੱਕ ਪਹੁੰਚੂ ਜਾਂ ਨਾ। ਅਤੇ ਇਹ ਸਾਰੀ ਇੱਥੇ ਕੰਸਟਰਕਸ਼ਨ ਚੱਲੀ ਹੋਈ ਹੈਗੀ ਖਾਸਾ ਖੈਰ ਗਹਿਮਾ ਗਹਿਮੀ ਦਾ ਮਾਹੌਲ ਅਤੇ ਝੰਡਾ ਚੱਕੀ ਖੜਾ ਬਾਈ ਇੱਥੇ ਪੁੱਛਦਾ ਬਾਈ ਨੂੰ ਪਾਗਲ ਨਾਲਾ ਕੌਣ ਸਾ ਬਾਈ ਜੀ ਜਿਸੇ ਪਾਗਲ ਨਾਲਾ ਬੋਲ ਦਿੱਤੇ ਉਹ ਕੌਣ ਸਾ ਹੈ ਆ ਗਿਆ ਹੈ ਜੇ ਕੌਣ ਸਾ ਹੈ ਇਸਕਾ ਮਤਲਬ ਮਲਿੰਗ ਨਾਲਾ ਮਲਿੰਗ ਮਤਲਬ ਠੀਕ ਹੈ ਠੀਕ ਹੈ ਠੀਕ ਹੈ ਜੀ ਅਤੇ ਖੈਰ ਮਲਿੰਗ ਨਾਲਾ ਅੰਗਰੇਜ਼ੀ ਦੇ ਵਿੱਚ ਰੋਡ ਬਣਾਉਣ ਵਾਲਾ ਹੈ ਅੱਛਾ ਪਾਗਲ ਨਾਲਾ ਇਹੀ ਹੈ ਸਰ ਜਿਸੇ ਪਾਗਲ ਨਾਲਾ ਬੋਲ ਦਿੱਤੇ ਹੈ ਪਾਗਲ ਕਹਾਂ ਪਿਆ ਨੀਚੇ ਹੈ ਜੇ ਮਲਿੰਗ ਮਲਿੰਗ ਕਾ ਮਤਲਬ ਅੱਛਾ ਅੱਛਾ ਇਹ ਪਾਗਲ ਨਹੀਂ ਹੈ ਇਹ ਸਿਆਣਾ ਹੈ ਠੀਕ ਹੈ ਜਾ ਰਿਹਾ ਬਾਈ ਆ ਰਿਹਾ ਠੀਕ ਹੈ ਬਾਈ ਇਹ ਪਾਗਲ ਨਹੀਂ ਹੈਗਾ ਇਹ ਮਲਿੰਗ ਨਾਲਾ ਵੱਡੀ ਇੱਕ ਵਾਟਰ ਕਰੋਸਿੰਗ ਦਿੰਦਾ ਜਿਹੜਾ ਉਹ ਖਾਸਾ ਹੀ ਆ ਖਾਸਾ ਹੀ ਥੋੜ੍ਹਾ ਜਿਹਾ ਹੈਗਾ ਅਤੇ ਇਹ ਮਲਿੰਗ ਨਾਲਾ ਖੈਰ ਸੋਹਣਾ ਹੈਗਾ ਰੋਡ ਬੰਦ ਹੋਣ ਵਾਲਾ ਤਾਂ ਕਰਕੇ ਬਾਈ ਅਰਗੇ ਨੇ ਕਿਹਾ ਕਹਿੰਦੇ ਜਿੰਨਾ ਛੇਤੀ ਹੋ ਸਕਦਾ ਉਨਾ ਛੇਤੀ ਨਿਕਲ ਘੋੜਾ ਨਿਕਲਦਾ ਫਿਰ ਮੈਂ ਉਹਦੇ ਪਿੱਛੇ ਜਾਂਦਾ ਸੋਹਣਾ ਪਰ ਇਹ ਵੀ ਪਾਗਲੀ ਆ ਜਿਹੜੇ ਹਿਸਾਬ ਨਾਲ ਪੱਥਰ ਪੁੱਥਰ ਜਿਹੇ ਲੈ ਕੇ ਆਇਆ ਹਾਂ ਮੈਨੂੰ ਲੱਗਦਾ ਕਦੇ ਵੀ ਡਿੱਗ ਪੈਂਦਾ ਹੋਏ ਵੀ ਪਰ ਆ ਤਾਂ ਤਕੜਾ ਹੀ ਸੀ ਨਾ ਬੀਬੀ ਏ ਰੋਡ ਵੀ ਸਲਿੱਪਰੀ ਆ ਹੋ ਠੀਕ ਹੋ ਬਾਈ ਜੀ ਚੜ੍ਹਦੀ ਕਲਾ ਵਧੀਆ ਵਧੀਆ ਤੁਸੀਂ ਸੁਣਾਓ ਠੀਕ ਹੈ ਮੈਂ ਲੱਦਾਖ ਦੇ ਸਪੀਤੀ ਘੁੰਮ ਕੇ ਬਾਈ ਮੇਰਾ ਬਠਿੰਡਾ ਜੀ ਤੁਸੀਂ ਠੀਕ ਹੈ ਬਾਈ ਇਹ ਮਲਿੰਗ ਨਾਲਾ ਸੋ ਅੱਜ ਵੀਡੀਓ ਨੂੰ ਨਾ ਇੱਥੇ ਖਤਮ ਕਰਾਂਗੇ ਨਹੀਂ ਫਿਰ ਵੀਡੀਓ ਲੰਬੀ ਵਾਲੀ ਹੋ ਜਾਣੀ ਆ ਅਤੇ ਹੁਣ ਕੱਲ੍ਹ ਨੂੰ ਖੈਰ ਮੈਨੂੰ ਇਹਦਾ ਸੀ ਮਹਾਂ ਕਿਤੇ ਇਹ ਪਾਗਲ ਨਾਲ ਹੈਗਾ ਸੋਰੀ ਮਾਫੀ ਚਾਹੁੰਦਾ ਇਹ ਚੀਜ਼ ਲਈ ਮੈਂ ਅਤੇ ਆਹ ਦੇਖੋ ਸੇਬਾਂ ਦੀਆਂ ਪੇਟੀਆਂ ਰੱਖ ਰੱਖ ਲੈ ਕੇ ਜਾ ਰਿਹਾ ਰੱਖਣੀ ਮੈਂ ਵੀ ਆ ਪਰ ਹੁਣ ਮੈਂ ਇਹ ਚੱਕਰਾਂ 'ਚ ਮੈਂ ਰੱਖਾਂ ਕਿੱਥੇ ਚਿੱਤ ਮੇਰਾ ਵੀ ਕਰਦਾ ਮੈਂ ਪੇਟੀ ਇੱਕ ਲੈ ਕੇ ਜਾਵਾਂ 1000 ਕੁ ਰੁਪਏ ਦੀ ਜਾਂ ਫਿਰ ਬਾਰਗਨਿੰਗ ਕਰਕੇ ਮੈਨੂੰ ਪਤਾ 700-800 ਦੀ ਮਿਲ ਜੂਗੀ ਪੇਟੀ ਅਤੇ ਦੇਖਦਾ ਖੈਰ ਅੱਗੇ ਕੀ ਮਾਹੌਲ ਵੱਜਦਾ ਹੈਗਾ ਹੈ ਨਾ ਅਤੇ ਬਾਕੀ ਹੁਣ ਵੀਡੀਓ ਨੂੰ ਅੱਜ ਦੀ ਨੂੰ ਇੱਥੇ ਸਮਾਪਤ ਕਰਾਂਗੇ ਅੱਜ ਤੁਹਾਨੂੰ ਇੱਕ ਬਹੁਤ ਖਾਸ ਥਾਂ ਦਿਖਾਈ ਸਪੀਤੀ ਦੀ ਨਾਲ ਹੀ ਤੁਹਾਨੂੰ ਪੰਜਾਬ 'ਚ ਵੀ ਦੱਸੀ ਵੀ ਪੰਜਾਬ 'ਚ ਵੀ ਇੱਦਾਂ ਹੀ ਚੀਜ਼ ਮਿਲੀ ਸੀ ਹੈ ਨਾ ਕਦੇ ਅਤੇ ਬਾਕੀ ਇਹ ਪਾਗਲ ਨਾਲਾ ਇਹ ਰਹਿ ਗਿਆ ਇਹ ਹੁਣ ਅੱਗੇ ਖਾਸਾ ਥੱਲੇ ਜਾ ਕੇ ਆ ਬਾਈ ਕਹਿੰਦਾ ਉਹ ਤਾਂ ਉਹ ਸ਼ਾਇਦ ਆਪਾਂ ਕੱਲ੍ਹ ਦੇਖਾਂਗੇ ਬਾਕੀ ਹੁਣ ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਪਤਾ ਲੱਗ ਜੂ ਵੀ ਆਪਾਂ ਐਡਵੈਂਚਰ ਮੈਂ ਸੋਚ ਲਿਆ ਮਹਾਂ ਚੱਲ ਦੇਖੀਏ ਵੀ ਚੱਲ ਕੇ ਦੇਖਦੇ ਹਾਂ ਵੀ ਮੇਰਾ ਮੋਟਰਸਾਈਕਲ ਹੁਣ ਉੱਥੇ ਤੱਕ ਪਹੁੰਚੂਗਾ ਜਾਂ ਨਹੀਂ ਕਿਉਂਕਿ 11 ਕਿਲੋਮੀਟਰ ਇਹ ਚੱਲ ਗਿਆ ਪੂਹ ਹੈਗਾ 45 ਕਿਲੋਮੀਟਰ ਅਤੇ ਜਿਹੜਾ ਪੰਪ ਆ ਉਹ 40-45 ਕਿਲੋਮੀਟਰ ਪੂਹ ਤੋਂ ਪਹਿਲਾਂ ਆ ਜੂਗਾ ਖੈਰ ਪਿਛਲੀ ਵਾਰੀ ਇਹ 55 ਕਿਲੋਮੀਟਰ ਚੱਲਿਆ ਸੀ ਬਿਨਾਂ ਤੇਲ ਤੋਂ ਮਤਲਬ ਐਫ ਵਾਲੇ 'ਚ ਲਾਸਟ ਵਾਲੇ ਡੰਡੇ 'ਚ ਸੋ ਹੁਣ ਦੇਖਾਂਗੇ ਇਹ ਪਹੁੰਚਦਾ ਜਾਂ ਨਹੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਸੋ ਮਿਲਦੇ ਹਾਂ ਨਵੀਂ ਵੀਡੀਓ ਨਵੇਂ ਵਲੌਗ ਨਾਲ ਕੱਲ੍ਹ ਅਤੇ ਰੋਡ 'ਤੇ ਜਾਂਦਾ ਮੈਂ ਇਹ ਵੀਡੀਓ ਖਤਮ ਕਰ ਰਿਹਾ ਅਗਲੇ ਪਿੰਡ ਦੇ ਵਿੱਚ ਜਾ ਕੇ ਵੀਡੀਓ ਸ਼ੁਰੂ ਕਰੂੰਗਾ ਅਤੇ ਤੁਹਾਨੂੰ ਕੱਲ੍ਹ ਨੂੰ ਜਿਹੜਾ ਇਹ ਬਹੁਤ ਖੂਬਸੂਰਤ ਇੱਕ ਪਿੰਡ ਅਤੇ ਪੁਰਾਣੀ ਬਣੀ ਹੋਈ ਮਿਨਿਸਟਰੀ ਦੇਖਣ ਨੂੰ ਮਿਲੂਗੀ ਖੈਰ ਹੁਣ ਉਹ ਯੂਜ਼ ਦੇ ਵਿੱਚ ਨਹੀਂ ਆ ਬਸ ਉਹਦਾ ਪਈ ਹੈਗੀ ਅਤੇ ਸੋਹਣਾ ਪਿੰਡ ਆ ਜਿਹੜਾ ਕੱਲ੍ਹ ਨੂੰ ਆਪਾਂ ਤੁਹਾਨੂੰ ਦਿਖਾਉਣਾ ਗਾ ਠੀਕ ਹੈ ਨਾ ਜੀ ਮਿਲਦੇ ਹਾਂ ਕੱਲ੍ਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਆਹ ਆਖਰੀ ਵਾਰ ਜਾਂਦੇ ਹੋਏ ਅੱਜ ਦੀ ਵੀਡੀਓ ਦਾ ਝਾਕਾ ਕਿਆ ਬਾਤ ਆ ਪਹਾੜਾਂ ਨੇ ਮਤਲਬ ਨਜ਼ਾਰਾ ਕੁਦਰਤ ਜਾਂਦੇ ਜਾਂਦੇ ਨੂੰ ਆਪਾਂ ਨੂੰ ਨਾ ਰੰਗ ਦਿਖਾ ਰਹੇ ਆ ਵੀ ਕੋਈ ਗੱਲ ਨਹੀਂ ਤੁਸੀਂ ਜਾ ਰਹੇ ਹੋ ਹੁਣ ਪਰ ਮੈਂ ਤੁਹਾਨੂੰ ਉਹਦੇ ਸਾਰੇ ਰੰਗ ਦਿਖਾ ਦੇਣੇ ਹੈਗੇ ਬੱਦਲਾਂ ਨੇ ਵਧੀਆ ਰੰਗ ਬੰਨਿਆ ਪਿਆ ਇੱਧਰ।